खाना नहीं दिंदे सानू। 2 महीने लगातार खाना नहीं दिता गया, जमीन ते सोया गया। तो मेरे सामने एक कुड़ी नू इन्ना मैडम ने कुटिया कंपनी च बहुत ज्यादा। उन्हां दे कपड़े उतारे जांदे जी, काम नहीं करदा। उन्हां दे कपड़े उतार के सड़क च खड़ा कर देंदे, जलील कर देंदे। राजसभा मेंबर संत बलबीर सिंह सिच्चेवाला दे यतना सदका इराक विच आईया वापस लड़कियां ने अपनी हड्डबीती सुनाई। उन्हां दस्या कि इराक विच उन्हां नूं कीवें ट्रैवल एजेंटा ने वेच दित्ता सी। इराक तो वापस आईयां इन्हां 2 कुड़ियां दे नाल मलेशिया तो गया होया एक मुंडा भी वापस आया है, जो कि उत्थे जेल विच बंद सी। इराक विचों आईयां इन्हां पीड़ित लड़कियां ने संत बलबीर सिंह सिच्चेवाल दा धन्नवाद कीता। पत्रकारां नाल गल्लबात करदिआं राजसभा मैंबर संत बलबीर सिंह सिच्चेवाल ने मुख्यमंत्री भगवंत मान कोलों इह मंग कीती कि पंजाब विच ट्रैवल एजेंटां दा इक वड्डा ग्रोह सरगर्म है, जिसनूं काबू करन दी सखत लोड है। उन्हां कहा कि ट्रैवल एजेंट गरीब अते भोले भाले लोकां नूं ठग रहे ने ते उन्हां दी नौजवान लड़कियां नूं बाहर जा के खाड़ी देशां विच वेच रहे ने। अज दा मंतव इह है कि जिहड़ियां खास करके मास्कट दुबई जां इराक दे विच लड़कियां जांदियां, उन्हां दे नाल अगे भी देखिया कि तकरीबन हुण तक 55 लड़कियां जिहड़ियां वापस आ चुकियां। 2 लड़कियां अज ये थोड़े सामने आ रही हैं। थोड़े दिन पहला जड़िया है ये इराक तो वापस आई हैं। एक दा नाम बीबी पवन वीर कौर, ये बटाले तो अमृतसर रेंदे हैं, ते दूसरी लड़की हैगी हरप्रीत कौर। तो ये थोड़े दिन ही पहला जड़िया है इराक तो वापस आई हैं, ते इको दिन ही ये गई सीगियां अपने दुबई च, ਤੇ ਦੁਬਈ ਤੋਂ ਗਾਂ ਹਰਾ ਕੇ ਇਹਨਾਂ ਨੂੰ ਭੇਜ ਦਿੱਤਾ। ਸੋ ਇਹਨਾਂ ਦੇ ਕੋਲੋਂ ਜਿਹੜਾ ਹੈਗਾ ਧੱਕੇ ਨਾਲ ਕੰਮ ਕਰਾਉਂਦੇ ਸੀ, ਤਨਖਾਹ ਦਿੰਦੇ ਨਹੀਂ ਸੀ, ਤੇ ਤਕਰੀਬਨ 50,000 ਰੁਪਈਆ ਇਹਨਾਂ ਨਾਲ ਕਰਕੇ ਲਗਾਏ ਸੀ ਵੀ ਤੁਹਾਨੂੰ 50,000 ਰੁਪਈਆ ਮਹੀਨੇ ਦਾ ਮਿਲੂਗਾ। ਇਹ ਦੱਸਦੇ ਆ ਕਿ ਸਾਨੂੰ ਤਨਖਾਹ ਵੀ ਨਹੀਂ ਮਿਲੀ, ਤੇ ਨਾਲੇ ਧੱਕੇ ਨਾਲ ਕੰਮ ਕਰਾਉਂਦੇ ਸੀਗੇ, ਤੇ ਜਿਹਦੇ ਕੰਮ ਇਹਨਾਂ ਦੀ ਇੱਛਾ ਦੇ ਵਿਰੁੱਧ ਕਰਾਉਂਦੇ ਸੀ। ਤੇ ਅੱਗੇ ਵੀ ਦੇਖਿਆ ਕਿ ਇਹੋ ਹੀ ਹਾਲ ਜਿਹੜਾ ਉੱਧਰ ਇਹਨਾਂ ਮੁਲਕਾਂ ਦੇ ਵਿੱਚ, ਖਾਸ ਕਰਕੇ ਲੜਕੀਆਂ ਜਾਂਦੀਆਂ। ਸੋ ਅਸੀਂ ਤਾਂ ਇਹੋ ਹੀ ਬੇਨਤੀ ਕਰਨ ਵਾਸਤੇ ਕਿ ਆਪਣੀਆਂ ਲੜਕੀਆਂ ਨੂੰ ਖਾਸ ਕਰਕੇ ਇਹਨਾਂ ਅਰਬ ਮੁਲਕਾਂ ਦੇ ਵਿੱਚ ਨਾ ਭੇਜੋ, ਕਿਉਂਕਿ ਇਹ ਹੁਣ ਤੱਕ 55 ਲੜਕੀਆਂ ਵਾਪਸ ਆ ਚੁੱਕੀਆਂ, ਅਤੇ ਇਹ ਸਭ ਦੇ ਨਾਲ ਇਹੋ ਜਿਹਾ ਬਿਹੇਵ ਜਿਹੜਾ ਹੈਗਾ ਦੇਖਿਆ ਗਿਆ। ਉਹ ਜਦੋਂ ਇੱਧਰ ਫਸ ਜਾਂਦਾ ਕੋਈ, ਫਿਰ ਜਾਂ ਕਹਿੰਦੇ ਆ ਵੀ ਸਾਨੂੰ 5 ਲੱਖ 10 ਲੱਖ 8 ਲੱਖ ਰੁਪਈਆ ਦਿਓ, ਜਾਂ ਕਿ ਇਸ ਲੜਕੀ ਦੀ ਜਗ੍ਹਾ 'ਤੇ ਉਹ ਆਪਣੀ ਹੋਰ ਕਿਸੇ ਲੜਕੀ ਨੂੰ ਭੇਜੇ ਤਾਂ ਅਸੀਂ ਇਹਨੂੰ ਵਾਪਸ ਭੇਜਾਂਗੇ। ਸਾਨੂੰ ਪਹਿਲੇ ਦੁਬਈ ਦਾ ਵੀਜ਼ਾ ਦਿੱਤਾ ਗਿਆ ਸੀ। ਗੱਲਬਾਤ ਕੀ ਹੋਈ ਸੀ ਤੁਹਾਡੀ? ਜਿਹੜਾ ਮਨਦੀਪ ਕੌਰ ਨਾਮ ਹੈ, ਫਗਵਾੜੇ ਤੋਂ ਕੁੜੀ ਆ। ਉਹ ਮੇਰੀ ਕੋਈ ਸਹੇਲੀ ਸੀ, ਉਹਨਾਂ ਨੇ ਉਹਨਾਂ ਦਾ ਨੰਬਰ ਦਿੱਤਾ ਸੀ ਕਿ ਉਹ ਉੱਥੇ, ਮਤਲਬ ਉਹਨਾਂ ਦੀ ਕੋਈ ਨਿੱਜੀ ਕੰਪਨੀ ਆ, ਉੱਥੇ ਕੁੜੀਆਂ ਨੂੰ ਲੈ ਕੇ ਜਾਂਦੇ ਆ। ਉੱਥੇ ਰੈਸਟੋਰੈਂਟ ਦਾ ਕੰਮ ਕਿਹਾ ਗਿਆ ਸੀ ਤੇ 50,000 ਸੈਲਰੀ ਦੱਸੀ ਗਈ ਸੀ। ਇੱਥੋਂ ਤੁਹਾਡੇ ਕੋਲ ਜਾਣ ਲੱਗੇ ਕਿੰਨੇ ਪੈਸੇ ਲਏ? ਇੱਥੋਂ 80,000 ਰੁਪਇਆ ਲਿਆ। 30,000 ਰੁਪਇਆ ਲੈ ਲਿਆ ਗਿਆ? ਹਾਂਜੀ। ਤੇ ਦੁਬਈ ਤੋਂ ਤੁਹਾਨੂੰ ਇਰਾਕ ਪਹੁੰਚਾਤਾ? ਹਾਂਜੀ। ਉਸ ਤੋਂ ਬਾਅਦ ਕੀ ਹੋਇਆ? ਉੱਥੇ ਜਾ ਕੇ ਕੰਮ ਏਅਰਪੋਰਟ 'ਤੇ ਐਂਟਰ ਕਰਦੇ ਹਾਂ, ਸਾਡੇ ਪੁਲਿਸ ਨੇ ਪਾਸਪੋਰਟ ਖੋਲ੍ਹੇ ਸੀ, ਅਤੇ ਅਸੀਂ ਉੱਥੇ ਜਾ ਕੇ ਉਹਨਾਂ ਨੂੰ ਕਿਹਾ ਕਿ ਸਾਡੇ ਪਾਸਪੋਰਟ ਦੇ ਦਿਓ। ਕਹਿੰਦੇ ਨਹੀਂ, ਤੁਹਾਨੂੰ ਕੋਈ ਕੰਪਨੀ ਵਾਲਾ ਬੰਦਾ ਲੈਣ ਆਏਗਾ। ਰਾਤ ਦੇ 1 ਵਜੇ ਸਾਨੂੰ ਕੋਈ ਵਕੀਲ ਆਇਆ ਲੈਣ, ਪਹਿਲੇ ਕਹਿੰਦੇ ਕਿ ਤੁਹਾਨੂੰ 1 ਘੰਟੇ ਤੱਕ ਇੱਕ ਬੰਦਾ ਲੈਣ ਆਊਗਾ, ਉਹ ਸਾਡਾ ਤੁਹਾਡਾ ਏਜੰਟ ਹੋਊਗਾ। ਪਰ ਉੱਥੇ ਕੋਈ ਉਹਨਾਂ ਦਾ ਕੰਪਨੀ ਦਾ ਬੰਦਾ ਸੀ, ਉਹ ਸਾਨੂੰ ਲੈਣ ਆਇਆ। ਉਹ ਕਿਸੇ ਸਾਨੂੰ ਘਰ ਦੇ 'ਚ ਇੰਝ ਲੱਗਦਾ ਸੀ ਜਿਵੇਂ ਕੋਈ ਘਰ ਹੁੰਦਾ ਆ, ਉੱਥੇ ਲੈ ਕੇ ਚਲਾ ਗਿਆ। ਅਸੀਂ ਕਾਫੀ ਹੱਦ ਤੱਕ ਡਰ ਗਏ। ਫਿਰ ਇੱਕ ਲੜਕੀ ਨੇ ਕਿਹਾ ਕਿ ਆ ਜਾਓ, ਕਿਉਂਕਿ ਮੈਂ ਵੀ ਪੰਜਾਬੀ ਹਾਂ, ਅਤੇ ਆਪਾਂ ਉੱਥੇ ਚਲੇ ਗਏ ਅੰਦਰ। ਫਿਰ ਅਗਲੇ ਦਿਨ ਸਾਨੂੰ ਉਨ ਕੁੜੀਆਂ ਤੋਂ ਪਤਾ ਲੱਗਾ ਕਿ ਇੱਥੇ ਅਸੀਂ ਫਸ ਚੁੱਕੇ ਹਾਂ, ਮਤਲਬ ਕਿ ਇੱਥੇ ਘਰਾਂ ਦਾ ਕੰਮ ਕਰਵਾਉਣ ਵਿੱਚ ਲਿਆਇਆ ਜਾਂਦਾ ਆ। ਪੰਜਾਬੀ ਵਿੱਚ ਨੇਪਾਲੀ ਲੜਕੀਆਂ, ਉਹਨਾਂ ਨੂੰ ਉਹਨਾਂ ਦੇ ਕੱਪੜੇ ਉਤਾਰੇ ਜਾਂਦੇ ਆ। ਜੇ ਕੋਈ ਜ਼ਬਰਦਸਤ ਕੰਮ ਨਹੀਂ ਕਰਦਾ, ਕਹਿੰਦਾ ਕਿ ਬਿਮਾਰ, ਉਹਨਾਂ ਨੂੰ ਜ਼ਬਰਦਸਤੀ ਕੰਮ ਲਈ ਫੋਰਸ ਕਰਦੇ ਆ। ਉਹਨਾਂ ਦੇ ਕੱਪੜੇ ਉਤਾਰ ਕੇ ਸੜਕ 'ਚ ਖੜਾ ਕਰ ਦਿੰਦੇ, ਜਲੀਲ ਕਰਦੇ ਆ ਬਹੁਤ ਜ਼ਿਆਦਾ। ਖਾਣਾ ਨਹੀਂ ਦਿੰਦੇ ਸਾਨੂੰ, 2 ਮਹੀਨੇ ਲਗਾਤਾਰ ਖਾਣਾ ਨਹੀਂ ਦਿੱਤਾ ਗਿਆ, ਜ਼ਮੀਨ 'ਤੇ ਸਵਾਇਆ ਗਿਆ। ਅਤੇ ਕਹਿੰਦੀ ਸੀ ਦੁਬਈ ਦੀਆਂ ਟਿਕਟਾਂ ਅਤੇ ਵੀਜ਼ਾ ਦੁਬਈ ਹੀ ਤੁਸੀਂ ਪਾੜ ਦਿਓ। ਅਸੀਂ ਉਹ ਦੁਬਈ ਦਾ ਵੀਜ਼ਾ ਉੱਥੇ ਹੀ ਪਾੜ ਦਿੱਤਾ, ਅਤੇ ਇਰਾਕ ਦਾ ਵੀਜ਼ਾ ਦੁਬਈ 2 ਟਰਮੀਨੇਟ ਦੁਬਈ ਏਅਰਪੋਰਟ 'ਤੇ ਜਾ ਕੇ ਦਿਖਾਇਆ। ਅਤੇ ਉਹਨੇ ਫਿਰ ਸਾਨੂੰ ਉੱਥੇ ਇਰਾਕ ਦੀਆਂ ਟਿਕਟਾਂ ਸੈਂਡ ਕੀਤੀਆਂ, ਸਾਨੂੰ ਚੋਰੀ ਇੱਥੋਂ ਬੁਲਾਇਆ। ਅਤੇ ਮੇਰੇ ਸਾਹਮਣੇ ਇੱਕ ਕੁੜੀ ਨੂੰ ਉੱਥੇ ਇੰਨਾ ਮੈਡਮ ਨੇ ਕੁੱਟਿਆ ਕੰਪਨੀ 'ਚ ਬਹੁਤ ਜ਼ਿਆਦਾ।
ਫਿਰ ਉਸ ਤੋਂ ਮੈਨੂੰ ਪਤਾ ਲੱਗ ਗਿਆ ਕਿ ਇਹ ਕੰਪਨੀ ਨਹੀਂ ਸਹੀ ਹੈਗੀ। ਫਿਰ ਮੈਂ ਆਪਣੇ ਘਰਦਿਆਂ ਨੂੰ ਦੱਸਿਆ, ਮੇਰੇ ਘਰ ਦੇ ਇੱਥੇ ਬਾਬਾ ਜੀ ਦੇ ਕੋਲ ਆਏ, ਇਹਨਾਂ ਨੇ ਸਾਡੀ ਮਦਦ ਕੀਤੀ, ਇਹਨਾਂ ਨੇ ਸਾਡੀ ਗੱਲ ਸੁਣੀ। ਫਿਰ ਇਹਨਾਂ ਨੇ ਉੱਧਰਲੀ ਇੰਬੈਸੀ ਨਾਲ ਗੱਲ ਕੀਤੀ, ਫਿਰ ਇੰਬੈਸੀ ਨੇ ਸਾਡੀ ਮਦਦ ਕੀਤੀ ਅਤੇ ਅਸੀਂ ਇੱਥੇ ਇੰਡੀਆ ਵਾਪਸ ਆਏ।